तीन तरह के रंग ने, पिछे देखो स्काई ब्लू है। हाँ जी, सत श्री अकाल जी सारिਆਂ ਨੂੰ, मैं ਤੁਹਾਡਾ ਅਰਸ਼, ਤੁਸੀਂ देख रहे हो ब्लॉग्स PB 28। ਤੇ ਅੱਜ ਆਪਾਂ ਚੱਲਾਂਗੇ ਸਕੂਟਰ ਦਾ ਢੋਲਕੀ ਲਾਉਣ, ਤੇ ਇਹਦੀ ਢੋਲਕੀ ਲਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦੀ ਸਾਊਂਡ ਆਉਂਦੀ ਆ। ਹਾਂ ਚਲੋ ਚੱਲੀਏ। ਦੇਖੋ ਬਿਨਾਂ ਉਹ ਤੋਂ ਬੈਂਡ ਬਾਈਕ ਤੋਂ ਆਵਾਜ਼। ਹੁਣ ਆਹੀ ਗੱਲਾਂ ਨਾਟ ਖੋਲਣਾ ਹੁਣ, ਪਰਲਾ ਤਾਂ ਹੈ ਨਹੀਂ ਇਹ। ਕਹਿੰਦਾ ਪਰਲਾ ਨਾਟ ਖੁੱਲਦਾ ਨਹੀਂ ਗਾ, ਪਰਲਾ ਨਾਟ ਹੈ ਹੀ ਨਹੀਂ, ਖੁੱਲੂਗਾ ਕਿਵੇਂ? ਬੋਲ ਬਣ ਮਿਸਤਰੀ, ਉਹ ਦੇਖ ਲੈ ਮਿਸਤਰੀ ਕਹਿੰਦਾ ਹੱਥ ਨਹੀਂ ਗੰਦੇ ਕਰਨੇ, ਇਹ ਕਰਨਗੇ ਕਮਾਈਆਂ। ਠੰਡ ਪਾਓ ਤਾਂ ਫਿਰ ਮੈਂ ਉਧਰ ਨਹੀਂ ਖੋਲਦੇ। ਚੱਲ ਖੋਲ ਹਾਂ ਉਧਰ ਨੂੰ ਪਰ। ਹਾਂ ਸਿੱਖ ਗਿਆ ਖੁੱਲ ਗਿਆ ਅੱਧਾ ਘੰਟਾ ਲੱਗ ਗਿਆ ਬਸ। ਪਹੁੰਚ ਗਈ ਧੁੱਪ ਸੁਨਿਆਰਾਂ ਦਾ। ਇਹ ਸੋਨੇ ਦਾ ਕੰਮ ਕਰ ਯਾਰ ਤੂੰ, ਜਾ ਕੇ ਤੂੰ ਮਿਸਤਰੀ ਦਾ ਕੰਮ। ਮੈਂ ਸੋਨੇ ਦਾ ਨਟ ਲਾਉਣਾ ਇਹ ਹੁਣ ਲੱਗੀ ਪਏ ਨੇ ਜਿਹੜੇ। ਐ ਵੀ ਦੇਖ ਲੈ ਪੁੱਤ, ਤੂੰ ਆ ਕੇ ਮਿਸਤਰੀ, ਤੂੰ ਆ ਸੁਨਿਆਰਾ ਹੈਗਾ। ਓਕੇ ਬਾਬਾ ਓਕੇ ਆ। ਖੋਲ ਦੇ ਮੈਂ ਆਪਦਾ ਸਕੂਟਰ ਤੇ ਲਾਉਂਗਾ ਮੇਰੇ ਅੰਦਰ। ਤਾਰ ਲਾ ਹੁਣੇ ਪਟਲਾ। ਲੈ ਜਾ ਉਹ ਵੀ ਸੁਨਿਆਰਾ ਦੇ ਮੁੰਡੇ ਨੇ ਲਾਤਾ। ਸ਼ਾਬਾਸ਼ ਬੱਚਾ, ਆ ਲਾਤੀ ਹੁਣ। बैगन ਤੋੜਤੀ ਪਲਾਸ ਨਾਲ ਘਮਾਉਣੀ ਪੂ ਹੁਣ। ਪਲਾਸ ਚੱਕ ਲਾ, ਪਲਾਸ ਮੈਂ ਲੈ ਕੇ ਆਇਆ ਇਸ ਕਰਕੇ ਖਾਸ। ਮੈਨੂੰ ਪਤਾ ਨਹੀਂ ਪਤਾ ਸੀ ਇਹ ਕੰਮ ਹੁੰਦਾ। ਕਿੱਥੇ ਆ ਪਲਾਸ? ਆਹ ਤੋੜਤੀ ਇਹਨੇ ਫਿਊਲ ਵਾਲੀ, ਬਾਹਰ ਹੀ ਪਿਆ ਹੋਇਆ ਇੱਥੇ। ਇੱਥੇ ਕਿੱਥੇ? ਕੱਢ ਲਾ, ਕੁਛ ਨਹੀਂ ਹੁੰਦਾ। ਜਿੱਥੇ ਤੱਕ ਜੋ ਉੱਥੇ ਤੱਕ ਸਹੀ। ਹਾਂ ਜਿੱਥੇ ਤੂੰ ਹੀ ਖੋਲ ਦੇਣਾ। ਖੋਲ ਦੂਗਾ ਹੁਣ, ਖੋਲਦਾ ਹੁਣ। ਹੈਗੇ ਤਾਂ ਹੈਗੇ ਆ ਇਹ, ਬਾਕੀ ਬੈਂਡ ਪੈਪ ਇਹਦੇ ਲਾਇਆ ਨਹੀਂ ਹੈਗਾ, ਵੀ ਫਿੱਟ ਨਹੀਂ ਆਉਂਦਾ ਹੈਗਾ। ਫਿਰ ਆਇਆ ਜੀ ਸਪਲੈਂਡਰ ਦੇ ਵੀ ਲੱਗਣਾ ਉਹ ਬੈਂਡ ਪੈਪ, ਜਿਹੜਾ ਉਹ ਤੇਰੇ ਵਾਲਾ ਹਾਂ ਸਪਲੈਂਡਰ ਦੇ ਲੱਗਣਾ ਨਹੀਂ, ਉਹ ਮਾੜਾ ਜਿਹਾ ਵੜਤਾ। ਫਿਰ ਹੁਣ ਆਈ ਛੱਡ ਦਿੰਨੇ ਇਹਨੂੰ, ਅਸੀਂ ਛੱਡ ਦੇ ਬਸ ਲੋਟ ਆ। ਫਿਰ ਆਇਆ ਸ਼ਾਮ ਨੂੰ ਉੱਧਰ ਭੇਜਣਾ ਵੀ ਆ ਘਰੇ, ਕਹਿੰਦਾ ਮੈਂ ਘਰੇ ਵੜਨਾ। ਕਦੇ ਵੜਦਾ ਮੈਂ। ਹੁਣ ਉਹ ਵੀ ਲਿਆਉਂਦਾ ਆਪਦਾ ਵਾਲਾ ਸਕੂਟਰ, ਉਹਦਾ ਵਾਲਾ ਕੱਢ ਕੇ ਕਰਦੇ ਉਹਦੇ ਲਈ। ਹੁਣ ਜੱਸਾ ਆਪਦਾ ਵਾਲਾ ਸਕੂਟਰ ਤੇ ਆ ਜਿਹੜਾ ਸੁਨਿਆਰੇ ਵਾਲਾ ਖੜਾ, ਉਹਨੇ ਉਹ ਬੈਂਡ ਪੈਪ ਲਾਉਣਾ ਹੈਗਾ। ਹੁਣ ਰੀਲ ਵਗੈਰਾ ਪਾਉਣੇ ਹੈਗੇ ਇਹਦੀ, ਤੇ ਉਹ ਚੱਕੀ ਹੋਇਆ ਸਟੈਂਡ ਤੋਂ ਸਟੈਂਡ ਤੋਂ ਕਰਦੇ ਆ। ਹਾਂ ਵਾਧੂ ਆ, ਕੋਈ ਜੱਜਦੇ ਨਹੀਂ ਦੇ ਖੜੇ ਬਸ। ਆ ਇੱਧਰ ਲਾਏ ਦਿਹਾੜਾ ਭੱਦਾ ਜਾਂਦਾ ਰੰਗ ਕਰਨ ਵਾਲਾ ਇਹਨੂੰ। ਇਹਦੇ ਤਿੰਨ ਤਰ੍ਹਾਂ ਦੇ ਰੰਗ ਨੇ, ਪਿੱਛੇ ਦੇਖੋ ਸਕਾਈ ਬਲੂ ਆ, ਗੱਬਲੇ ਦਾ ਨਾਨੂੰ ਨਾਮ ਨਹੀਂ ਪਤਾ ਹੈਗਾ, ਰੰਗ ਇਹ ਵੀ ਵੱਖਰਾ ਹੀ ਆ, ਮੂਰਲੇ ਮਗਰਾੜ ਤੇ ਵੱਖਰਾ ਹੈਗਾ। ਕੰਪਿਊਟਰ ਦੀ ਢੋਲਕੀ ਲਾਤੀ, ਹੁਣ ਦੂਏ ਦੀ ਲਾਉਣੀ। ਓਏ ਆੜੀ ਮੈਨੂੰ ਵਧੀਆ ਢੋਲਦੀ ਆ ਉਹਦੀ ਪੂਰੀ, ਇਹ ਤੇ ਬੈਲਡਿੰਗ ਹੋਈ ਪਈ, ਓਰੀਜਨਲ ਆ ਨਾਲ ਦੀ। ਇਹਦੀ ਆਵਾਜ਼ ਵਧੀਆ ਹੈਗੀ, ਤੇਰੇ ਵਾਲੀ ਆਵਾਜ਼ ਦੀ ਫਿਰ ਵੀ ਖਰਾਬ ਆ। ਜਾਣ ਕੇ ਕੀਤੀ ਵਧੀਆ ਨਹੀਂ ਇਹਦੀ ਵਾਲੀ, ਇਹਦੀ ਆਵਾਜ਼ ਵਧੀਆ, ਜਿਹੜੀ ਸਾਫ਼ ਆ ਪਿਆ। ਦਾਣੇ ਕੀ ਗਿਣਦਾ ਦਾਣੇ ਖੜਕਦੀ ਆ ਸਾਰੇ ਤਾਂ ਨਟ ਬੋਲਦੇ ਆ ਵੀਰੇ, ਕੱਸ ਦੇ ਫੜ ਕੇ ਰੱਖ। ਤੂੰ ਇੱਟ ਲਾ ਦੀ ਨਹੀਂ ਆਂਦਾ ਕਿਤੇ ਚਲਾਈ ਤੂੰ ਖੋਲ ਦੇ ਯਾਰ ਬਸ। ਆ ਦੇਖ ਬਾਈ, ਆਪਾਂ ਆ ਬੈਲਡਿੰਗ ਕਰਾ ਕੇ ਲਿਆਉਣਾ। ਇਹ ਤਾਂ ਸਾਰੀ ਜੁਗਾੜ ਲਾਇਆ ਉਹਨੇ, ਆਪਾਂ ਲੱਗ ਦੇਖੀ ਉਹਨਾਂ ਨੂੰ ਹੋ ਕੇ ਦਿਖਾ ਯਾਰ। ਆ ਮਿਸਤਰੀ ਲੈ ਬਣਾ ਦਿਖਾ, ਮੂੰਹ ਮਾੜੇ ਨੇ ਇਹਨਾਂ ਦੇ। ਵੈਸੇ ਪਹਿਲਾਂ ਆਪਾਂ ਨੇ ਆ ਬਣਾਇਆ ਹੋਇਆ ਇਹਦਾ ਨਿਆਰਾ, ਜਿਹੜਾ ਸੋਨੇ ਦਾ ਕੰਮ ਕਰਦਾ ਇਹ ਲੋਹੇ ਦੇ ਕੰਮ 'ਚ ਪੈ ਗਿਆ ਵਿਚਾਰਾ। ਪਹਿਲਾਂ ਉਹ ਤਾਂ ਸਿੱਧੀ ਕਰਾਵਾਂਗੇ, ਫਿਰ ਉਹ ਤੋਂ ਬੈਲਡਿੰਗ ਕਰਾਵਾਂਗੇ ਤੇ ਹਾਂ ਉਰੀ ਬਿਲਡਿੰਗ ਕਰਾ ਲਾਂਗੇ। ਉਹਦਾ ਮੈਂ ਗ੍ਰੈਂਡਰ ਹੈਗਾ ਤੇਰੇ ਲਈ? ਹਾਂ ਹੈਗਾ ਉਹਦੇ ਕੋਲ ਹੀ ਗ੍ਰੈਂਡਰ ਤੇ ਇੱਥੇ ਬਟ ਮਿਸਤਰੀ ਸਾਹਿਬ ਇਹ ਖੋਲਦਾ ਨਹੀਂਗਾ। ਮਿਸਤਰੀ ਹੋ ਗਿਆ ਆਪਣਾ ਫੇਲ, ਜਿਹੜਾ ਨਵਾਂ ਬਣਾਇਆ ਸੀ ਇਹ ਤਾਂ ਹੁਣ ਨਟ ਨਹੀਂ ਦਿਖਾ ਦੋ ਕੈਂਸਲ। ਤਨਖਾਹ ਹੋ ਗਈ ਕੈਂਸਲ। ਲੋ ਵੀ ਹੁਣ ਆ ਇੱਕ ਸਕੂਟਰ ਹੋ ਗਿਆ, ਇੱਕ ਹੋ ਗਿਆ ਬੁਲਟ, ਇੱਕ ਹੋ ਜਿਹੜਾ ਖੜਾ ਹਾਲੇ ਘਰੇ। ਇਹਨੂੰ ਤਾਂ ਲਾ ਕੇ ਆਏਗਾ ਹਲੇ? ਆਹੋ ਇਹਨੂੰ ਪਹਿਲਾਂ ਇਹਦਾ ਗੇੜਾ ਕੱਢਣੇ ਆਏ ਆ, ਤੇ ਚਲਾ ਕੇ ਦੇਖਣ ਦੇ ਸਾਨੂੰ। ਰੁੜਕੀ ਚ ਮੈਚ ਲਾਉਂਦੇ ਨੇ, ਰੁੜਕੀ ਦੇ ਤਾਂ ਹੁਣ ਤੇ ਦੇ ਲਿਆ ਗੇੜਾ, ਹੁਣ ਇਹ ਦੇਊਗਾ ਗੇੜਾ, ਫਿਰ ਉਦੋਂ ਦੇ ਦੇਊਗਾ ਗੇੜਾ। ਇਹ ਕਿਸੇ ਨੇ ਲਿਆਂਦਾ ਆਪਣੇ ਮਿੱਤਰ ਨੇ, ਇਹਦੇ ਗੇੜੇ ਦਿੰਦੇ ਆ। ਲੌਂਗ ਬੋਟਲ ਪਵਾ ਹੋਇਆ ਬਾਈ ਇਹਦੇ।
ਚੜਾ ਲਿਆ ਆਪਾਂ ਬੁਲਟ ਤੇ ਹੁਣ ਇਹਦੀ ਕਿੱਕ ਮਾਰ ਕੇ ਦੇਖਦੇ ਆ ਮਗਰ ਜਾਊਗਾ ਪਟਾਕਾ ਨਹੀਂ ਮਾਰਨਾ ਆ ਜਾ ਜਾਵਾ ਫਿਰ ਮੈਂ ਚੱਲ ਚੱਲੀਏ ਮਿੱਤਰੋ ਨਟ ਗਿਆ ਹੁਣ ਮੈਂ ਟੁੱਟ ਦਿਖਾਈ ਲਓ ਵੀ ਨਾ ਟੁੱਟ ਗਿਆ ਚੱਲ ਆਪਾਂ ਗੱਡੀ ਹੈ ਚੱਲ ਕੋਈ ਨਾ ਤੂੰ ਕੱਢ ਯਾਰ ਢੋਲੀ ਲੱਗ ਰੱਖ ਲਾ ਮੇਰੀ ਢੋਲੀ ਆ ਤੇਰੀ ਢੋਲੀ ਆ ਤੇ ਉਹਦੀ ਢੋਲੀ ਆ ਤੇ ਆਹ ਢੋਲੀ ਨੂੰ ਨਾ ਤੂੰ ਉਹਦੇ ਉੱਪਰ ਧਰ ਦੇ ਆਪਦੀ ਥੱਲੇ ਪਈ ਰਹਿੰਦੇ ਉੱਪਰ ਧਰ ਦੇ ਤੇ ਬਾਕੀ ਹੁਣ ਇਹਨੂੰ ਸਟਾਰਟ ਕਰਕੇ ਵੇਖਦੇ ਆਂ ਤੋਂ ਬਾਅਦ ਸਾਲਾ ਚਾਹੀਦੀ ਜੀ ਢੋਲੀ ਦੇ ਵਿੱਚੋਂ ਬੋਲਦੀ ਆ ਦੇ ਟਕ ਟਕ ਕਰਦੀ ਇਹਦੀ ਜਾਲੀ ਤੇਰੀ ਵਾਲੀ ਬੋਲਦੀ ਨਹੀਂ ਤਾਂ ਇਹ ਤੇਰੀ ਵਾਲੀ ਤੇ ਆਵਾਜ਼ ਨਹੀਂ ਹੈਗੀ ਤੇਰੀ ਤਾਂ ਹੀ ਢੋਲੀ ਦੀ ਤੇਰੀ ਆਵਾਜ਼ ਨਹੀਂ ਤੇਰੀ ਬੈਲਟ ਕਰਾਈ ਹੋਈ ਹੈਗੀ ਵਿੱਚੋਂ ਪਹਿਲਾ ਬੈਲਟ ਇਹਦੀ ਬੰਦ ਆ ਉਹਦੀ ਕਢਾਈ ਕਿੱਕ ਮਾਰਦੇ ਨਾ ਤੇਲ ਨਿਕਲਦਾ ਗੌਰੋਂ ਪੂਰ ਵਾਲਾ ਨਿਕਲਦਾ ਬਾਕੀ ਉਹ ਤਾਂ ਹੋ ਗਿਆ ਓਕੇ ਹੁਣ ਇਹਦਾ ਵੀ ਤਾਰ ਕੇ ਫਿਰ ਦਿੰਨੇ ਆ ਜਿਹੜੇ ਵੀ ਹੁਣ ਆ ਲਾ ਕੇ ਦੇਖਦੇ ਆ ਆ ਬੰਦ ਲਾ ਕੇ ਦੇਖਦੇ ਆ ਚਾਬੀ ਦਾ ਲਗਾ ਲਈਏ ਤਾਰ ਇਹਨੂੰ ਤਾਰ ਵਧੀਆ ਨੀ ਲੱਗਦਾ ਹੈਗਾ ਆ ਰਹੇ ਹੈ ਕਿ ਬਹੁਤ ਸਾਰਾ ਸਾਊਂਡ ਆ 150 ਸੀ 150 ਸੀ ਦੋ ਇਕੱਠੇ ਹੋ ਗਏ ਬਾਕੀ ਹੁਣ ਇਹਨੂੰ ਚਲਾ ਕੇ ਉਹ ਤੈਨੂੰ ਪਤਾ ਨਹੀਂ ਆ ਮਿਸਤਰੀ ਦੇਖ ਲੋ ਸੱਚੀ ਨਹੀਂ ਸੀ ਪਤਾ 150 ਸੀ ਹੁੰਦਾ ਤੇ ਬਾਕੀ ਹੁਣ ਇਹਦਾ ਗੇੜਾ ਦੇ ਕੇ ਆਉਣਾ ਇਹ ਤਾਂ ਚੱਲਿਆ ਆਪਦਾ ਲੈ ਕੇ ਤੇ ਆਪਾਂ ਹੁਣ ਗੇੜਾ ਦੇ ਕੇ ਆਉਣਾ ਚਲੋ ਚੱਲੀਏ ਉੱਥੇ ਖੜਾਗਾ ਹੁਣ ਜੱਸਾ ਇਹ ਉੱਥੇ ਖੜਾ ਦੇਖਦਾ ਤਾਂ ਹੁਣ ਨਹੀਂ ਉਹ ਖੜਿਆਗਾ ਉਹਦੇ ਨਾਲ ਵੀ ਹੁਣ ਚੱਲਦੇ ਆਂਗੇ ਬਾਕੀ ਕਹਿ ਲਈਏ ਹੋ ਗਿਆ ਆਪਣੇ ਵਾਲਾ ਮੂਹਰੋਂ ਆ ਗਿਆ ਜੱਸਾ ਹੁਣ ਬਾਈ ਚੱਲੇ ਪਿੰਡ 'ਚ ਕਿਹੜਾ ਕੱਢਣਾ ਪਿੰਡ 'ਚ ਬੈਂਡ ਬੈਬ ਚ ਇਹਨੇ ਜੱਸੇ ਵਾਲੇ ਸਕੂਟਰ ਤੇ ਖਾ ਲਿਆ ਲੱਗ ਗਿਆ ਬੈਂਡ ਬੈਬ ਹੁਣ ਦਿਖਾਉਣਾ ਸਾਨੂੰ ਇਹਦੀ ਕਿੱਕ ਮਾਰ ਕੇ ਦੇ ਲੈ ਕੀ ਨਾਟ ਲਿਆ ਵੱਡਾ ਇਹ ਉਰੇ ਲੱਗਾ ਹਜੀ ਵਿੱਚ ਦੀ ਨਹੀਂ ਵੱਢ ਕੇ ਲੈਂਡਰ ਨਾਲ ਤੇ ਥੋੜੀ ਆ ਗਈ ਵੱਡੀ ਗਈ ਬਲੇਡ ਵੱਡਾ ਦੀਗਾ ਨਵਾਂ ਮਿਸਤਰੀ ਦੀਗਾ ਕੋਈ ਹਾਂ ਮੇਰੇ ਵੱਲ ਆ ਜਾ ਕਰ ਬਾਕੀ ਦੱਸਿਓ ਕਮੈਂਟਾਂ ਦੇ ਵਿੱਚ ਕਿਹੋ ਜਿਹੀ ਲੱਗੂਗੀ ਬਾਕੀ ਤੇ ਰੰਗ ਵੀ ਕਰਨਾ ਸੀ ਕਦੋਂ ਦੇ ਕਹਿੰਦੇ ਆ ਕਰਾਂਗੇ ਯਾਰ ਰੰਗ ਕਰਨਾ ਯਾਰ ਇਹ ਬਹੁਤ ਟਾਈਮ ਹੋ ਗਿਆ ਟਾਈਮ ਹੀ ਨਹੀਂ ਲੱਗਦਾ ਉਹਨੇ ਕੌਂ ਦਾ ਹੁਣ ਚੁੰਝ ਬਣਾਈ ਹੈਗੀ ਤੇ ਹਾਂਜੀ ਬਾਕੀ ਢੋਲਕੀ ਲਾ ਕੇ ਆਪਾਂ ਤੁਹਾਨੂੰ ਸਾਊਂਡ ਤਾਂ ਸੁਣਾਈ ਦਿੱਤੀ ਹੈਗੀ ਤੇ ਬਾਕੀ ਦੱਸੋ ਜ਼ਰੂਰ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਹੋਵੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬਾਕੀ ਮਿਲਦੇ ਹਾਂ ਨੈਕਸਟ ਵਲੌਗ 'ਚ